दोस्तों देश आज़ाद होए नूं 70 साल हो गए ते पंजाब सूबे नूं अपनी भाषा के आधार पर बने भी लंबे अरसे हो चुके हैं। हर बार जदों पंचायती वोटां हुंदियां जां नगर निगम दीआं चोणां हुंदियां ने तां दो मुद्दे हमेशा चक्के जांदे ने, सड़कां बणावांगे तां सीवरेज सिस्टम सही करांगे। पर त्रासदी है साडे समाज की कि जिन्ने भी सरकारां आईआं जिन्ने भी मंत्री बने अज तक ना सा सड़कां सही हो सकियां ते ना ही सीवरेज सिस्टम। तस्वीरां एक बार तुहानूं दिखाने आ, इस वक्त असीं चंडीगढ़ जिहड़ा कि विकसित शहर आ उहदे बिल्कुल नाल दे पिंड जगतपुरा दे विच पहुंचे हुए हां। हालात तुसीं तस्वीरां दे जरिए देख सकदे हो कि किहो जिहे हालात ने। जदों बरसात हुंदी है मीह वाला मौसम आउंदा ते जिहड़े सरकार दे वड्डे वड्डे दावे हुंदे ने वादे हुंदे ने उहनां दी जिहड़ी असल हकीकत आ जमीनी हकीकत आ उह सामने आउणी शुरू हो जांदी है। हरेक वार दावे किए जांदे ने कि असीं लोकां दे लई भलाई दे काम करदे हां, लोकां दे विकास दी गल करदे हां, पर जदों हकीकत जिहड़ी जानण दी कोशिश करदे हां तां उह हमेशा निराशाजनक हुंदी है ते सरकार दे दावे जिहड़े हमेशा खोल दिंदी आ। तस्वीरां तुसीं देख रहे हो कि दूर तक सड़क दा इहो हाल है, बरसात पैंदी नहीं ते लोकां दा इत्थों लंघना मुश्किल हो जांदा। तस्वीरां दे विच तुसीं देख रहे हो कि किवें लोक बड़ी मुश्किल दे नाल वड्डे वड्डे खड्डे जिहड़े सड़क ते पए होए ने उहनां दे विचों दी गुजर के बड़ी मुश्किल दे नाल अपने राह जिहड़ा आ तय कर रहे ने, अपनी मंजिल ते पहुँच रहे ने ते इह दिक्कतां उहनां नूं किन्नियां परेशान कर रही ने। कुछ इत्थे दे स्थानक लोक साडे नाल मौजूद ने, इहनां तों पुछदे आ इहनां नूं किन्नियां दिक्कतां आउंदियां ने। की नाम जी तुहाडा? मेरा नाम जी डॉक्टर मेजर सिंह हैगा जी। डॉक्टर साहब किद्दां देखदे हो हालात सड़कां दे, जदों बरसात आउंदी है हरेक वार पुल खुलदी है सरकार तां दावे करदी है वी सड़कां वधिया बणावांगे सीवरेज सिस्टम सही करांगे, जमीनी हकीकत कुछ होर आ, की कहना चाहुंगे? सर ये है कि असीं चंडीगढ़ दे नेड़े हुंदे होए भी असीं चंडीगढ़ तों 500 किलोमीटर दूर बैठे हैं। साडा चंडीगढ़ तों वैसे दे मतलब आपां किलोमीटर हिसाब लाईए तां 0 किलोमीटर ते हैं, पर जे आपां डिवेलपमेंट दी सोचिए तां असीं 500 किलोमीटर पिछे हैं। शायद असीं राजस्थान एरिया रिमोट एरिया जो कहिंदे कि उत्थे हैगे जिथे कोई व्यवस्था नहीं, सरकार आंदियां जांदियां कोई नहीं। हुण साडे जिहड़े मौजूदा MLA हैं 10 वारी जा चुके हैं, लोग इत्थे दे गल भी कीती है, वो कहिंदे बस फंड पै गए जी, आ गया बस हो गया काम, तो कोई काम नहीं हो रहा पिछले डेढ़ दो साल तो। सिर्फ एक टैंपरेरी तौर पर इत्थे मलबा गिरा दिंदे जिस करके होर भी प्रॉब्लम आ जाती है। ਕਿੱਦਾਂ ਦੇਖਦੇ ਹੋ ਹਰੇਕ ਵਾਰ ਦਾਅਵੇ ਹੁੰਦੇ ਨੇ, ਹਰੇਕ ਵਾਰੀ ਵਿਕਾਸ ਦੀਆਂ ਗੱਲਾਂ ਹੁੰਦੀਆਂ, ਪਰ ਜਦੋਂ ਜ਼ਮੀਨੀ ਹਕੀਕਤ ਦੀ ਜਾਣਨ ਦੀ ਕੋਸ਼ਿਸ਼ ਕਰਦੇ ਆ ਤਾਂ ਬੜੀਆਂ ਮੁਸ਼ਕਲਾਂ ਆਉਂਦੀਆਂ? ਕਿੰਨੇ ਕੁ ਹਾਦਸੇ ਹੁੰਦੇ ਨੇ ਕਿਉਂਕਿ ਸੜਕਾਂ ਇਹ ਹਾਦਸਿਆਂ ਦਾ ਕਾਰਨ ਬਣਦੀਆਂ? ਹਾਦਸੇ ਤਾਂ ਇਹ ਹੈ ਜੀ, ਹਾਦਸੇ ਅੱਜ ਸਵੇਰ ਦੀ ਗੱਲ ਹੈਗੀ ਹੈ ਕਿ ਇੱਕ ਇੱਥੇ ਜੀਪ ਲੈ ਕੇ ਬੰਦਾ ਜਾ ਰਿਹਾ ਸੀਗਾ, ਡੈਕਾ ਲੈ ਗਿਆ ਤਾਂ ਟਾਇਰ ਨਿਕਲ ਗਿਆ, ਟੁੱਟੇ ਗਿਆ ਤਾਂ ਮਤਲਬ, ਅਤੇ ਉਹ ਮਤਲਬ ਬੰਦਾ ਇਹ ਤੁਸੀਂ ਲਾ ਲਓ ਕਿ ਘੱਟੋ ਘੱਟ ਨਾ ਕਰਦੇ 5-7 ਬੰਦੇ ਜ਼ਖਮੀ ਹੋਏ ਅਤੇ ਇੱਕ ਦਾ ਮਰਨ ਤੋਂ ਬਚਿਆ। ਇਹ ਹਾਲਤ ਹੈ, ਡੇਲੀ ਦਾ ਕੰਮ ਇੱਥੇ, ਕੋਈ ਨਾ ਕੋਈ ਐਕਸੀਡੈਂਟ ਹੋਈ ਆ ਰਹੇ ਹੈ, ਬੰਦਾ ਆਪਣੀ ਸਪੀਡ 'ਚ ਆਉਂਦਾ ਹੈਗਾ, ਅੱਗੇ ਅੱਗੇ ਬਿਲਕੁਲ ਗੱਡਾ ਹੈਗਾ ਜੋ ਕੋਈ ਕੋਈ ਉਹ ਨਹੀਂ ਪਤਾ ਨਹੀਂ ਕਿ ਜਿਹੜਾ ਨਵਾਂ ਬੰਦਾ ਆਉਂਦਾ ਉਹਨੂੰ ਪਤਾ ਹੀ ਨਹੀਂ ਹੈਗਾ ਕਿ ਇੱਥੇ ਕੋਈ ਗੱਡਾ ਹੈਗਾ, ਉਹ ਗਿਰ ਜਾਂਦਾ ਹੈਗਾ। ਅਤੇ ਉਲਟਾ ਇਹ ਹੈ ਕਿ ਵੀ ਸਰਕਾਰ ਇਸ ਚੀਜ਼ ਨੂੰ ਬੜੇ ਹੀ ਮਤਲਬ ਅੱਧਾ ਲੈਂਦੀ ਹੈ ਕਿ ਸੌਖੀ ਜਿਹੀ ਗੱਲ ਹੈ, ਵੀ ਕੋਈ ਮਤਲਬ ਜ਼ਿਆਦਾ ਇੰਟਰਸਟ ਨਹੀਂ ਲੈਂਦੀ ਹੈਗੀ। ਕੀ ਮੰਗ ਕਰਦੇ ਹੋ? ਕਿਉਂਕਿ ਜੇ ਜਗਤਪੁਰੇ ਦੀ ਗੱਲ ਕਰ ਲਈਏ, ਹੱਲੋ ਮਾਜਰੇ ਦੀ ਗੱਲ ਕਰ ਲਈਏ, ਜਾਂ ਅੱਗੇ ਜੁਝਾਰ ਨਗਰ ਦੀ ਗੱਲ ਕਰ ਲਈਏ, ਸਾਰੇ ਚੰਡੀਗੜ੍ਹ ਦੇ ਇਲਾਕੇ ਦੇ ਵਿੱਚ ਹੀ ਆ ਜਾਂਦੇ ਨੇ, ਸਾਰੇ ਪਾਸੇ ਇਹੀ ਹਾਲਾਤ ਨੇ, ਕੀ ਸਰਕਾਰ ਤੋਂ ਮੰਗ? ਸਰਕਾਰ ਸਾਡੀ ਇਹੀ ਮੰਗ ਹੈ ਵੀ ਇਹ ਨੇੜੇ ਹੋ ਕੇ ਸਾਨੂੰ ਬਿਲਕੁਲ, ਜੇ ਅਸੀਂ ਬਿਲਕੁਲ ਨੇੜੇ ਬੈਠੇ ਹਾਂ, ਸਾਡੇ ਇੱਥੇ ਡਿਵੈਲਪਮੈਂਟ ਦਾ ਧਿਆਨ ਦਿਆ ਜਾਏ, ਇਹ ਸੜਕਾਂ ਇੱਥੇ ਪੱਕੀ ਬਣਾਈ ਜਾਣ, ਸਰਕਾਰ ਕੋਲ ਫੰਡਸ ਵੀ ਹੈਗੇ ਆ, ਪੈਸਾ ਵੀ ਹੈਗਾ, ਸਭ ਕੁਛ ਹੈ, ਸਿਰਫ ਨੀਤ ਨਹੀਂ ਹੈਗੀ ਇੱਥੇ ਕੰਮ ਕਰਨ ਦੇ। ਕੀ ਨਾਮ ਜੀ ਤੁਹਾਡਾ? ਬਲਜੀਤ ਸਿੰਘ। ਜੀ ਕਿੱਦਾਂ ਦੇਖਦੇ ਹੋ ਸੜਕਾਂ ਦੇ ਬਹੁਤ ਬੁਰੇ ਹਾਲ ਨੇ, ਜਦੋਂ ਮੀਂਹ ਦਾ ਮੌਸਮ ਆਉਂਦਾ ਉਦੋਂ ਸਰਕਾਰ ਦੀ ਜਿਹੜੀ ਦਾਅਵੇ ਕੀਤੇ ਹੁੰਦੇ ਉਹਨਾਂ ਦੀ ਪੋਲ ਖੁੱਲ ਜਾਂਦੀ, ਕਿੱਦਾਂ ਦੇਖਦੇ ਆ ਹਾਲਾਤਾਂ? ਹਾਲਾਤ ਇੱਦਾਂ ਜੀ, ਅਸੀਂ ਬਚਪਨ ਤੋਂ ਸੁਣਦੇ ਆਏ ਹਾਂ ਵੀ ਦੀਵੇ ਥੱਲੇ ਹਨੇਰਾ ਹੁੰਦਾ, ਇਹ ਹਕੀਕਤ ਸਾਡੇ ਸਾਹਮਣੇ ਪਈ ਆ ਹੁਣ। ਇਹ ਨਹੀਂ ਜਗਤਪੁਰਾ ਨਹੀਂ, ਨਾਲ ਦੇ ਜਿਹੜਾ ਜੁਝਾਰ ਨਗਰ ਬਣਮਾਜਰਾ ਤੁਸੀਂ ਨੇੜੇ ਨੇੜੇ ਜਿੰਨੇ ਵੀ ਪਿੰਡ ਜਾ ਕੇ ਦੇਖ ਲਓ ਇਹੀ ਹਾਲ ਹੈ। ਇਹ ਇੱਥੋਂ ਲੈ ਕੇ ਆਪਣਾ ਘੱਟੋ ਘੱਟ 20-25 ਪਿੰਡਾਂ ਦਾ ਰਸਤਾ ਹੈ, ਲੋਕ ਤੰਗ ਹੋ ਕੇ ਇੱਧਰੋਂ ਆਉਣੇ ਹੀ ਹਟ ਗਏ। 10% ਸਿੱਧਰ ਅਗਲੇ ਕੰਡਾਲਾ ਪਿੰਡ ਦੇ ਲੋਕ ਹੈ ਜੋ ਇੱਥੋਂ ਨਿਕਲਦੇ ਆ, ਨਹੀਂ ਤਾਂ ਲੋਕਾਂ ਨੇ ਆਪਣਾ ਜਾਣਾ ਹੀ ਛੱਡਤਾ ਇੱਥੋਂ, ਕਹਿੰਦੇ ਵੀ ਜਾਈਏ ਕਿੱਦਾਂ। ਐਕਸੀਡੈਂਟ ਤਕਰੀਬਨ 1-2 ਤਾਂ ਰੋਜ਼ ਦਾ ਪੱਕਾ ਹੀ ਹੈ ਇੱਥੇ ਖੱਡਿਆਂ ਕਰਕੇ। ਜੇ ਗੱਲ ਕਰੀਏ ਪ੍ਰਸ਼ਾਸਨ ਕੀ ਭਰੋਸਾ ਦਿੰਦਾ ਇੱਥੇ, ਹਰੇਕ ਵਾਰ ਤੁਹਾਡੇ ਇਲਾਕੇ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਹੋਣੀਆਂ ਨੇ ਮੰਤਰੀ ਪਹੁੰਚਦੇ ਹੋਣੇ ਆ ਜਾਂ ਆਗੂ ਪਹੁੰਚਦੇ ਹੋਣੇ, ਕੀ ਭਰੋਸੇ ਦਿੰਦੇ ਤੁਹਾਨੂੰ? ਉਹ ਨੇਤਾ ਵਾਲਾ ਕੰਮ ਹੈ ਜੀ, ਉਹ ਤਾਂ ਆਉਂਦੇ ਆ ਬਾ ਇਹ ਕਰ ਦਾਂਗੇ ਉਹ ਕਰ ਦਾਂਗੇ, ਕਰਦਾ ਕੋਈ ਨਹੀਂ, ਮੌਕੇ ਵੋਟਾਂ ਪੈ ਜਾਂਦਾ ਜਿੱਤਦੇ ਫਿਰ ਕੋਈ ਨਹੀਂ ਆਉਂਦਾ। ਮੰਗ ਕੀ ਕਰਦੇ ਸਰਕਾਰ ਤੋਂ, ਕੀ ਕਰਨਾ ਚਾਹੀਦਾ? ਉਹਨਾਂ ਮੰਗ ਇਹ ਆ ਜੀ ਆਪਣਾ ਸੜਕ ਦਾ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਸੜਕ ਦਾ ਬਣਾਓ। ਕੋਈ ਰਾਤ ਨੂੰ ਡਿਲੀਵਰੀ ਕੇਸ ਆਉਂਦਾ, ਕੋਈ ਸੱਟ ਪੇਟ ਲੱਗ ਜਾਂਦੀ, ਐਮਰਜੈਂਸੀ ਕੇਸ ਪੈਂਦਾ, ਬੰਦਾ 1 ਘੰਟਾ ਦਾ ਇੱਥੇ ਰੁਲਦਾ ਰਹਿੰਦਾ। ਚੰਡੀਗੜ੍ਹ ਦੇ ਨੇੜੇ ਹੁੰਦੇ ਵੀ ਸਾਨੂੰ ਐਂ ਲੱਗਦਾ ਵੀ ਅਸੀਂ ਰਾਜਪੁਰਾ ਦੇ ਦੂਰ ਰਹਿੰਦੇ ਹਾਂ। ਕੀ ਨਾਮ ਜੀ ਤੁਹਾਡਾ? ਗਗਨਦੀਪ ਸਿੰਘ ਹੈ ਜੀ। ਗਗਨ, ਕਿੱਦਾਂ ਦੇਖਦੇ ਹੋ ਨੌਜਵਾਨ ਤੁਸੀਂ ਇੱਥੇ ਇਲਾਕੇ ਦਾ ਬੁਰਾ ਹਾਲ ਆ, ਕਿੰਨਾ ਸਮਾਂ ਹੋ ਗਿਆ ਅਜਿਹੇ ਬੁਰੇ ਹਾਲ? ਘੱਟੋ ਘੱਟ 4-5 ਸਾਲ ਹੋ ਗਏ ਜੀ ਇਹਨੂੰ, ਇਸ ਰੋਡ ਨੂੰ ਟੁੱਟੇ ਨੂੰ।
ਕਿੰਨੀਆਂ ਦਿੱਕਤਾਂ ਆਉਂਦੀਆਂ ਨੇ ਤੁਸੀਂ ਲੰਘਦੇ ਜਾਂਦੇ ਹੋਣੇ ਆ ਡੇਲੀ ਦਾ ਆਉਣ ਜਾਣ ਹੋਣਾ ਇੱਥੋਂ ਦਾ ਕਿੱਦਾਂ ਕਿੰਨੀਆਂ ਦਿੱਕਤਾਂ ਨੇ ਕਿੰਨੇ ਹਾਦਸੇ ਹੁੰਦੇ ਨੇ ਹਾਂ 2-4 ਹਾਦਸੇ ਦਾ ਡੇਲੀ ਹੋ ਜਾਂਦੇ ਆ ਇਸ ਰੋਡ ਤੇ ਇੱਥੋਂ ਲੈ ਕੇ 에어ਪੋਰਟ ਰੋਡ ਤੱਕ ਹਾਂਜੀ ਕੀ ਮੰਗ ਕੀ ਕਰਦੇ ਸਰਕਾਰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਰੋਡ ਬਣਾਈ ਜਾਵੇ ਹਾਂਜੀ ਕੀ ਨਾਮ ਜੀ ਤੁਹਾਡਾ ਬਲਜਿੰਦਰ ਸਿੰਘ ਹੈ ਜੀ ਬਲਜਿੰਦਰ ਜੀ ਕਿੱਦਾਂ ਦੇਖਦੇ ਹੋ ਹਾਲਾਤ ਤੁਹਾਡੇ ਇਲਾਕੇ ਦੇ ਬਹੁਤ ਮਾੜੇ ਨੇ ਹਰੇਕ ਵਾਰ ਸਰਕਾਰ ਵਾਅਦੇ ਕਰਦੀ ਆ ਦਾਅਵੇ ਕਰਦੀ ਆ ਕਿ ਵਿਕਾਸ ਕਰਾਂਗੇ ਸੜਕਾਂ ਦਾ ਹਾਲੇ ਤੱਕ ਵੀ ਬੁਰਾ ਹਾਲ ਆ ਕੀ ਦੇਖਦੇ ਹੋ ਸਰ ਬਹੁਤ ਬੁਰਾ ਹਾਲ ਹੈ ਜੀ ਸਵੇਰੇ ਡਿਊਟੀ ਤੇ ਜਾਂਦੇ ਆ ਜਾਂ ਬੱਚੇ ਛੱਡਣੇ ਹੁੰਦੇ ਨੇ ਸਕੂਲ ਦੇ ਵਿੱਚ ਤੇ ਸਾਨੂੰ ਬੜੀ ਦਿੱਕਤ ਆਉਂਦੀ ਆ ਜੀ ਸਵੇਰੇ ਜੀ ਘਰੋਂ ਤਿਆਰ ਹੋ ਕੇ ਆਉਂਦੇ ਤੇ ਜਿਵੇਂ ਮੀਂਹ ਕਣੀ ਦੇ ਵਿੱਚ ਪਾਣੀ ਖੜ ਜਾਂਦਾ ਇੱਥੇ ਤੇ ਛਿੱਟੇ ਪੈਂਦੇ ਨੇ ਗੱਡੀਆਂ ਦੇ ਨਾਲ ਤੇ ਵੈਸੇ ਵੀ ਟਾਈਮਿੰਗ ਦੀ ਬਹੁਤ ਜ਼ਿਆਦਾ ਮਤਲਬ ਟਾਈਮ ਲੱਗ ਜਾਂਦਾ ਜੀ ਆਉਣ ਜਾਣ ਦੇ ਵਿੱਚ ਦੇਰੀ ਹੋ ਜਾਂਦੀ ਹੈ ਹਾਂਜੀ ਹਾਂਜੀ ਬਿਲਕੁਲ ਜੀ ਕੰਮਾਂ ਕਰਨ ਤੋਂ ਲੇਟ ਹੋ ਜਾਂਦੇ ਡਿਊਟੀ ਤੋਂ ਵੀ ਉਲਟਾ ਜਾ ਕੇ ਉੱਥੇ ਸੁਣਨਾ ਪੈਂਦਾ ਜੀ ਸਾਨੂੰ ਤੇ ਉਲਟਾ ਮਤਲਬ ਲੇਟ ਹੋ ਜਾਂਦੇ ਆ ਇਸ ਕਰਕੇ ਰੋਡ ਦੀ ਵਜ੍ਹਾ ਨਾਲ ਸਾਡਾ ਟਾਈਮ ਬਹੁਤ ਖਰਾਬ ਹੁੰਦਾ ਸਰਕਾਰ ਤਾਂ ਹਮੇਸ਼ਾ ਵਾਅਦੇ ਕਰਦੀ ਹੈ ਤੇ ਦਾਅਵੇ ਵੀ ਕਰਦੀ ਆ ਕਿ ਅਸੀਂ ਵਿਕਾਸ ਕਰ ਰਹੇ ਹਾਂ ਪੰਜਾਬ ਦੇ ਵਿੱਚ ਸੜਕਾਂ ਬਣ ਰਹੀਆਂ ਨੇ ਵਿਕਾਸ ਹੋ ਰਿਹਾ ਲਗਾਤਾਰ ਪਰ ਹਾਲਾਤ ਅਜਿਹੇ ਨੇ ਕੀ ਇਹ ਸਰਕਾਰ ਦੀ ਮਨਸ਼ਾ ਕਿਲਾ ਦੀ ਕੀ ਕਰ ਰਹੀ ਹੈ ਸਰਕਾਰ ਸਰਕਾਰ ਦੇਖੋ ਜੀ ਜਿਹੜੇ ਮਤਲਬ ਦੂਜੇ ਇਲਾਕਿਆਂ 'ਚ ਆਉਂਦੇ ਨੇ ਜਿਵੇਂ ਚਲੋ ਬਠਿੰਡਾ ਸਾਈਡ ਹੋ ਗਏ ਲੁਧਿਆਣੇ ਸਾਈਡ ਤੋਂ ਉਹ ਇੱਧਰ ਆ ਕੇ ਐਮ ਏ ਸੋਚਦੇ ਨੇ ਪਤਾ ਨਹੀਂ ਆਪਾਂ ਕਿਹੜੇ ਮਤਲਬ ਪਛੜੇ ਇਲਾਕੇ ਦੇ ਵਿੱਚ ਚਲੇ ਗਏ ਹਾਂ ਜੀ ਇਹ ਚੰਡੀਗੜ੍ਹ ਦੇ ਲਾਗੇ ਹੋਣ ਕਰਕੇ ਕਿਸੇ ਤਰ੍ਹਾਂ ਦੀ ਕੋਈ ਤਰੱਕੀ ਨਹੀਂ ਹੈ ਜੀ ਜਿਵੇਂ ਮੋਹਾਲੀ ਸ਼ਹਿਰ ਦੇ ਜਿਵੇਂ ਸਾਡਾ ਪਿੰਡ ਨੇੜੇ ਆ ਨਾ ਮਤਲਬ ਸਾਡੇ ਪਿੰਡ ਨੇੜੇ ਨੇ ਜਿਵੇਂ ਵੀ 40 ਪਿੰਡਾਂ ਨੂੰ ਸੜਕ ਲੱਗਦੀ ਹੈ ਜੀ ਪਹਿਲੇ ਟਾਈਮ ਤੋਂ ਜੀ ਅਤੇ ਮਤਲਬ ਉਹ ਹੈ ਨਹੀਂ ਗੱਲਬਾਤ ਜੀ ਮਤਲਬ ਕੰਮ ਕਰ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਬਰਸਾਤੀ ਮੌਸਮ ਸ਼ੁਰੂ ਹੁੰਦਾ ਤਾਂ ਸਰਕਾਰ ਹਮੇਸ਼ਾ ਦਾਅਵੇ ਕਰਦੀ ਹੈ ਕਿ ਸਾਡੇ ਵੱਲੋਂ ਤਿਆਰੀਆਂ ਪੂਰੀਆਂ ਨੇ ਪਰ ਜਦੋਂ ਜ਼ਮੀਨੀ ਹਕੀਕਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਲੋਕਾਂ ਨੂੰ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ ਚੰਡੀਗੜ੍ਹ ਦੇ ਸ਼ਹਿਰ ਦੇ ਨਜ਼ਦੀਕ ਆ ਪਰ ਸ਼ਹਿਰ ਦੇ ਨਜ਼ਦੀਕ ਹੋਣ ਦੇ ਬਾਵਜੂਦ ਵੀ ਇਹਨਾਂ ਪਿੰਡਾਂ ਦਾ ਵਿਕਾਸ ਜਿਹੜਾ ਉਹ ਕੋਹਾਂ ਦੂਰ ਨਜ਼ਰ ਆ ਰਿਹਾ ਕੀ ਨਾਮ ਜੀ ਤੁਹਾਡਾ ਕਰਮ ਸਿੰਘ ਜੀ ਕਰਮ ਸਿੰਘ ਜੀ ਕਿੱਦਾਂ ਦੇਖਦੇ ਹੋ ਸੜਕ ਦੇ ਹਾਲਾਤ ਬੁਰੇ ਬੁਰਾ ਹਾਲ ਹੈ ਜੀ ਹੋਇਆ ਵਾ ਕੋਈ ਹਿਸਾਬ ਕਿਤਾਬ ਹੀ ਨਹੀਂ ਇਹੀ ਸੜਕ ਵਾਈ ਅੱਡੇ ਨੂੰ ਵੀ ਜਾਂਦੀ ਹੈ ਹਾਂ ਸਾਰੀਆਂ ਸੜਕਾਂ ਫੁੱਟੀਆਂ ਪਈਆਂ ਗਿਆ ਬੁਰਾ ਹਾਲ ਹੋਇਆ ਵਾ ਸੜਕਾਂ ਦਾ ਕਿੰਨਾ ਸਮਾਂ ਹੋ ਗਿਆ ਇਹੀ ਹਾਲਾਤ ਨੇ ਕਈ ਸਾਲ ਹੋ ਗਏ ਜੀ ਮੁੜ ਕੇ ਠੀਕ ਨਹੀਂ ਹੁੰਦੀ ਹੈਗੀ ਹਾਂ 5-6 ਸਾਲ ਹੋ ਗਏ ਦੇਖਦਿਆਂ ਨੂੰ ਹਾਂ ਕਿੰਨੀਆਂ ਦਿੱਕਤਾਂ ਆ ਰਹੀਆਂ ਨੇ ਬਹੁਤ ਜ਼ਿਆਦਾ ਐਕਸੀਡੈਂਟ ਬਥੇਰੇ ਹੁੰਦੇ ਆ ਗਿਰੀ ਜਾਂਦੇ ਆ ਮੋਟਰਸਾਈਕਲਾਂ ਤੇ ਹਾਂ ਜੀ ਲੋਕ ਬਹੁਤ ਕੀ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਤਾਂ ਇਹੀ ਕਰਦੇ ਆ ਪ੍ਰਸ਼ਾਸਨ ਤੋਂ ਵੀ ਇੰਨਾ ਸਾਰੇ ਕੋਲ ਗਰੰਟਾਂ ਸਾਰਾ ਕੁਝ ਇਹਨੂੰ ਸਹੀ ਕਰ ਦਿਓ ਭਾਈ ਹਾਂ ਇਹ ਗੱਲ ਹੈ ਭਾਈ ਤੁਹਾਨੂੰ ਹਮੇਸ਼ਾ ਜਦੋਂ ਮੰਤਰੀ ਜਦੋਂ ਚੋਣਾਂ ਹੁੰਦੀਆਂ ਨੇ ਜਦ ਤਾਂ ਮਿੱਠੀਆਂ ਗੋਲੀਆਂ ਦੇ ਕੇ ਜਾਂਦੇ ਆ ਇਹ ਤਾਂ ਸਵੇਰੇ ਹੋ ਜੂਗੀ ਇਹ ਸਵੇਰ ਆਉਂਦੀ ਆ ਕਿੰਨੇ ਸਾਲ ਹੋ ਗਏ ਭਾਈ ਜੀ ਨੂੰ ਹਾਂ ਇਹ ਤੱਕ ਜਾਣੀ ਕਿ ਉਹ ਹੀ ਹਾਲਾਤ ਨੇ ਕਿੰਨਾ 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 ਸਮਾਂ ਵੈਸੇ ਦੇਖਦਿਆਂ ਹੋ ਗਿਆ ਦੇਖਦਿਆਂ ਨੂੰ ਮੰਨਦਾ ਭਾਈ ਜਿੱਦਣ ਦੇ ਗਏ ਹਾਂ ਮੈਂ ਦੇਖ ਰਹੇ ਹਾਂ 5-7 ਸਾਲ ਕੇ ਵਿੱਚ ਠੀਕ ਆਉਂਦੀ ਹੋਣੀ ਹੈਗੇ ਹਾਂ ਕੀ ਨਾਮ ਜੀ ਤੁਹਾਡਾ ਜਗਤਾਰ ਸਿੰਘ ਹੈ ਜੀ ਜਗਤਾਰ ਜੀ ਕਿੱਦਾਂ ਦੇਖਦੇ ਹੋ ਬਰਸਾਤੀ ਮੌਸਮ ਦੇ ਵਿੱਚ ਅਕਸਰ ਸਰਕਾਰ ਦੇ ਜਿਹੜੇ ਆ ਪੋਲ ਖੁੱਲ ਜਾਂਦੀ ਆ ਇਸ ਵਕਤ ਹਾਲਾਤ ਤੁਹਾਡੇ ਇਲਾਕੇ ਦੇ ਕਿਵੇਂ ਨੇ ਸਾਡੇ ਇਲਾਕੇ ਦੇ ਜੀ ਬਹੁਤ ਬੁਰੇ ਹਾਲਾਤ ਨੇ ਤੁਹਾਡੇ ਸਾਹਮਣੇ ਹੀ ਆ ਜੀ ਇਹ 10 ਸਾਲ ਤੋਂ ਅਸੀਂ ਆ ਸੜਕ ਨੂੰ ਇਦਾਂ ਹੀ ਦੇਖ ਰਹੇ ਹਾਂ ਜੀ ਇਹ ਤਕਰੀਬਨ ਇੱਥੇ ਡਿਊਟੀ ਵਾਲੇ ਅਤੇ ਸਕੂਲੀ ਬੱਚਿਆਂ ਨੂੰ ਦੋਜੀਆਂ ਨੂੰ ਇਹਨਾਂ ਨੂੰ ਜ਼ਿਆਦਾ ਪ੍ਰੋਬਲਮ ਇਹਨਾਂ ਨੂੰ ਆ ਰਹੀ ਹੈ ਜੀ ਕਿਉਂ ਉੱਧਰ ਦਾ ਸਕੂਲ ਦਾ ਟਾਈਮ ਹੁੰਦਾ ਜੀ ਬੱਚੇ ਲੇਟ ਹੋ ਜਾਂਦੇ ਆ ਡਿਊਟੀਆਂ ਵਾਲੇ ਲੇਟ ਹੋ ਜਾਂਦੇ ਆ ਦੋਜੀ ਗਿਰਦੇ ਆ ਜੀ ਇੱਥੇ ਦੁੱਧ ਡੁੱਲ ਜਾਂਦਾ ਜੀ ਉਹਨਾਂ ਦਾ ਆਹ ਨੁਕਸਾਨ ਸਭ ਤੋਂ ਜ਼ਿਆਦਾ ਜੀ ਅੱਛਾ ਕੋਈ ਪੇਸ਼ੈਂਟ ਬਿਮਾਰ ਹੋ ਜਾਵੇ ਇੱਥੇ ਜਾਮ ਲੱਗ ਜਾਂਦਾ ਜੀ ਰੋਡ ਖਰਾਬ ਹੈ ਉਹਨੂੰ ਕਿੱਦਾਂ ਛੇਤੀ ਹੋਸਪਿਟਲ ਪਹੁੰਚਾਉਂਗੇ ਜੀ ਕਈ ਵਾਰ ਇੱਥੇ ਇਹੋ ਜਿਹੀ ਦਿੱਕਤ ਆਉਂਦੀ ਹੈ ਜੀ ਉੱਧਰੋਂ ਮੋਟਰਸਾਈਕਲਾਂ ਦਾ ਦੂਜੀ ਸਾਈਡ ਤੋਂ ਆਉਂਦਾ ਅਗਲਾ ਸਾਹਮਣੇ ਗਿਰ ਜਾਂਦਾ ਜੀ ਕਾਫੀ ਵਾਰ ਬਚਾਓ ਹੋਇਆ ਜੀ ਲੋਕਾਂ ਦਾ ਇੱਥੇ ਬਾਕੀ ਹਰ ਵਾਰ ਕਹਿ ਦਿੰਦੇ ਜੀ ਬਸ ਜੀ ਹੁਣ 5-7 ਦਿਨਾਂ 'ਚ ਤਿਆਰੀ ਹੈ ਜੀ ਇਹਦੀ ਮਹੀਨਾ ਲਾ ਜੂ ਡੇਢ ਮਹੀਨਾ ਲਾ ਜੂ ਪਰ ਸਾਨੂੰ ਤਾਂ 10 ਸਾਲ ਹੋ ਗਏ ਉਹ ਡੇਢ ਮਹੀਨਾ ਹਰ 2 ਦਿਨ ਹੀ ਨਹੀਂ ਆਉਂਦੇ ਜੀ ਇਲੈਕਸ਼ਨਾਂ ਦੇ ਟਾਈਮ ਆਉਂਦੇ ਜੀ ਕਹਿ ਦਿੰਦੇ ਆ ਤੁਸੀਂ ਆਪਣੀ ਡਿਮਾਂਡ ਦੱਸੋ ਜੀ ਜਾਂ ਉਹਨੂੰ ਕਹਿੰਦੇ ਸਾਡੀ ਡਿਮਾਂਡ ਤਾਂ ਆਈ ਹੈ ਵੀ ਆਹ ਰਸਤਾ ਠੀਕ ਕਰਾ ਦਿਓ ਜੀ ਬਸ ਕੋਈ ਗੱਲ ਨਹੀਂ ਜੀ ਹੁਣ ਮਹੀਨੇ ਤੱਕ ਹੋ ਜੂਗਾ ਇਹਦੀ ਗਰਾਂਟ ਆ ਗਈ ਜੀ ਇਹਦੀ ਸੀਵਰੇਜ ਪੈ ਜਾਣੀ ਹੈ ਜੀ ਨਾ ਇਹਦੀ ਸੀਵਰੇਜ ਪੈਂਦੀ ਹੈ ਜੀ ਨਾ ਸੜਕ ਠੀਕ ਹੁੰਦੀ ਹੈ ਕਿੰਨ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨ ਹਮੇਸ਼ਾ ਮਿੱਠੀਆਂ ਗੋਲੀਆਂ ਦਿੰਦਾ ਤੁਹਾਡੇ ਹਿਸਾਬ ਦੇ ਨਾਲ ਕੀ ਸਿੱਧੇ ਤੌਰ ਤੇ ਮੰਗ ਕੀ ਆ ਤੁਹਾਡੀ ਸਾਡੀ ਮੰਗ ਤਾਂ ਆਈ ਹੈ ਜੀ ਵੀ ਸਾਨੂੰ ਆਹ ਰਸਤਿਆਂ ਦੀ ਉਹ ਜ਼ਿਆਦਾ ਦਿੱਕਤ ਹੈ ਜੀ ਜੇ ਆਹ ਰਸਤਾ ਠੀਕ ਹੋ ਜਾਵੇ ਘੱਟੋ ਘੱਟ ਵੀ 10 ਪਿੰਡਾਂ ਦਾ ਰਸਤਾ ਹੀ ਆ ਸਿੱਧੇ ਤੌਰ ਤੇ ਸਰਕਾਰ ਤੋਂ ਕੀ ਮੰਗ ਕਰਦੇ ਆ ਸਰਕਾਰ ਤੋਂ ਤਾਂ ਜੀ ਅਸੀਂ ਆਹੀ ਮੰਗ ਕਰਦੇ ਹਾਂ ਵੀ ਆਹ ਰੋਡ ਬਣਨਾ ਚਾਹੀਦਾ ਜੀ ਸਭ ਤੋਂ ਜ਼ਿਆਦਾ ਸਾਨੂੰ ਇਹਦੀ ਦਿੱਕਤ ਹੈ ਜੀ ਰੋਡ ਬਣ ਜਾਵੇ ਤੁਹਾਡੀਆਂ ਬਹੁਤ ਸਾਰੀਆਂ ਦਿੱਕਤਾਂ ਘੱਟ ਜਾਣਗੀਆਂ ਬਹੁਤ ਜ਼ਿਆਦਾ ਜੀ ਸਾਨੂੰ ਜਾਣ ਨੂੰ ਸ਼ਹਿਰ ਨੂੰ ਵੀ ਮੇਨ ਆਹੀ ਰੋਡ ਹੈ ਜੀ ਹੋਸਪਿਟਲ ਜਾਣਾ ਤਾਂ ਵੀ ਆਹੀ ਰੋਡ ਹੈ ਬੱਚੇ ਛੱਡਣ ਜਾਣਾ ਤਾਂ ਵੀ ਆਹੀ ਰੋਡ ਹੈ ਜੀ ਕੋਈ ਸਬਜ਼ੀ ਲੈਣ ਜਾਣਾ ਤਾਂ ਵੀ ਆਹੀ ਰੋਡ ਹੈ ਜੀ ਵੀ ਮੇਨ ਜ਼ਿਆਦਾ ਸਭ ਤੋਂ ਜ਼ਿਆਦਾ ਦਿੱਕਤ ਸਾਨੂੰ ਰੋਡ ਦੀ ਹੈ ਜੀ ਸੀਵਰੇਜ ਦੇ ਵਾਅਦੇ ਹੁੰਦੇ ਨੇ ਸੀਵਰੇਜ ਕਰਕੇ ਹਲੇ ਤੱਕ ਪਿਆ ਨਹੀਂ ਤੇ ਸੀਵਰੇਜ ਕਰਕੇ ਸੜਕ ਵੀ ਰੁਕੀ ਪਈ ਹੈ ਸੀਵਰੇਜ ਦੇ ਤਾਂ ਵਾਅਦੇ ਕਰੀ ਜਾਂਦੇ ਆ ਸੀਵਰੇਜ ਵੀ ਐਡੀ ਕੋਈ ਬੜੀ ਚੀਜ਼ ਨਹੀਂ ਹੈ ਜੇ ਇਹਨੇ ਸਰਕਾਰ ਨੇ
पंजाब सरकार हमेशा वादे करती है भी असं विकास कर रहे हैं, की हालात ने? अली तक कोई विकास नहीं जी होया, ये हाल तुम थोड़े सामने है, ये देख लो भी पानी है किन्ना, ना कोई सीवरेज इतने पई है तो ना ही पानी का कोई अरेजमेंट है जी। असं तो यही प्रशासन से मंग करते हैं भी इसनों जल्दी जल्दी बनाया जाए। किनिया दिक्कतां ने रोजाना इतों लोग लंघते हैं, किनिया दिक्कतां? लोगों का घटो घट भी देखो जी, इतने 50-60 हज़ार बंदा अप डाउन होंदा डेली, इन्नी मतलब वादी है, लेकिन प्रशासन इस बारे कोई ध्यान नहीं दे रहा भी इन्ना बुरा हाल है तो इनू जल्दी जल्दी ठीक होना करना चाहिए जी। प्रशासन का इरादा की लग रहा था? हले कोई इरादा नहीं, हाल तो हूँ प्रसाद ही कह देंगे भी असं 15 दिन सीवरेज पै जाएगी, नहीं पई, कभी कहते रोड बन जूगा जी, हले तक कुछ नहीं हो। नाम जी तुहाडा? मनवीर सिंह। मनवीर जी किदा देखदे हो सड़क के बहुत बुरे हालात ने, सीवरेज का बुरा हाल? बहुत बुरा हाल है जी, बहुत परेशान है दुनिया, किन्नी दुनिया परेशान हो रही जाने वाले, तो बहुत दिक्कत है, रोज दुध पाइया देख लो डुल जाता रोज डेली दुध का कारोबार, मझा डेयरी बहुत परेशान है ये, सीवरेज नाली सड़क पक्की बननी बहुत जरूरी है ये, तो देखो सारे समय किन्नी पब्लिक जा रही, क्या बुरा हाल है देखो जरा। किनिया दिक्कतां तुहाडे हिसाब दे नाल व्यापार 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 जिहड़ा लोग करदे ने उहनां दा बहुत नुकसानी है जी, बहुत ज़्यादा, तो आप देखो सामने देख लो आपके सामने किन्नी पब्लिक जा रही है, किन्नी परेशानी है, बहुत दुखी दुनिया हुई जी, बहुत परेशान है, कोई पुछता नहीं है जी, होना जल्दी जल्दी कम होना चाहिए जी, बहुत जल्दी। सरकार हमेशा दावे करती है कि बरसाती मौसम लिए साडियां तैयारियां पूरी ने, दावे ही करते हैं, करते कुछ कुछ नहीं है जी, ये तो थारे साडे सामने ही है देख लो हुण क्या हाल है, वो किड्डा पानी खड़े थारे जोड़ा भरिया, वो तो पूरा जोड़ा भरिया पाया देख लो। की मांग की करते सरकार? सड़क बन जाए रोड, बस सीवरेज पै जाए रोड, बहुत परेशानी कोई नहीं, होर क्या मांग करनी है? जमीनी हकीकत जानने लिए पहुंचे हैं लोग, इतों की लंघ रहे हैं, उन्होंने रोक के उन्होंने पूछने की कोशिश कर रहे हैं भी किनिया दिक्कत आदि ने। की नाम जी तुहाडा? भाई सुखबीर सिंह है जी नाम। सुखबीर जी किदा देखते हो रोज़ इस सड़क तो आना जाना होना तुहाडा, रोज़ समस्या आती होनी है, किन्नी दिक्कत आ इस सड़क के करके? बस सड़क का पूछो ना जी, बहुत ही बुरा हाल है, मैं पिछले 10 साल तो देख रहा है सड़क के, एक बारी भी कोई प्रीमिक्स या कुछ भी नहीं होया, इन्नी ज़्यादा दिक्कत है, कोई भी समान जो बच्चे तुम स्कूल लेके नहीं जा सकते, उनकी यूनिफॉर्म गंदी होती है, सारा कुछ, मतलब तुम पैदल जाना तो बेहद बहुत ज़्यादा ही खतरनाक है, तुम खड्डे जगह जगह पर पता नहीं किन्ने के बारी गिर चुके हैं लोग, इतने किनिया सट्टा किन्ना कुछ हो गया, कुछ पता नहीं, कोई सरकार का कोई लेना देना नहीं है कि कुछ भी आप बारे सोचा जाए, अगर इन्ने पिंडा का रस्ता है तुम देख लो भी किन्ना कुछ हैगा, पर कोई ध्यान दिता जा रहा है। सरकार हमेशा दावे करती है भी असं बरसाती मौसम दी पहली तैयारियां कर लें तो साढ़े वालों पूरी तैयारी होंगी, किदा देखते सरकार दे तैयारी तुहाडे सामने ही तैयारी तुम देख रहे हो, तैयारी किदा दी तैयारी हैगी, इतने जगह जगह के खड्डे हैं तो पानी भरया पे देख सकते हो, तो कोई पैदल वाला तो बिल्कुल ही रस्ता है नहीं, तो बस सोचना पैदा इधर आने तो पहले, बस ये चीज़ है। की मांग करते प्रशासन? प्रशासन तो मंग है जिन्ना भी हो सके जल्दी जल्दी इन सारा कुछ ठीक कराया जाए जी, यही मंग है जी, अगे इन्ने पिंडा का रस्ता है जी, एयर अगे एयरपोर्ट का भी रोड, इन अगे जाके मिलता है तुम पता सारे, भी इन सारा ध्यान दिता जाए ये वाल, यही सारी मंग है जी बस। की नाम जी तुहाडा? जितेंद्र कुमार। सड़क का बुरा हाल है, किन्ने समय तो इदा ही हालात ने, तो कि दिक्कत आदि? ये तो जी 3-4 साल हो गए ना सड़क में, इदा ही है जी, खड्डे पे हुए सड़क पर, मतलब पहला जो मतलब हमने तक ठीक नहीं हुई है। ਕਿੰਨਾ ਕਿੰਨੀਆਂ ਮੁਸ਼ਕਿਲਾਂ ਆਉਂਦੀਆਂ ਰੋਜ਼ ਤੁਸੀਂ ਇੱਥੋਂ ਦੀ, ਤੁਹਾਡਾ ਲਾਂਘਾ ਹੋਣਾ? ਰੋਜ਼ ਜਾਂਦੇ ਅਸੀਂ ਇੱਦਾਂ ਹੀ, ਪਾਣੀ ਬਾਰਿਸ਼ ਹੋ ਜਾਂਦੀ ਹੈ ਫਿਰ ਤਾਂ ਬਹੁਤ ਮੁਸ਼ਕਿਲ ਹੁੰਦਾ। ਹਾਂਜੀ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ, ਕੀ ਕਰਨਾ ਚਾਹੀਦਾ? ਮਤਲਬ ਪ੍ਰਸ਼ਾਸਨ ਵਾਲੇ ਠੀਕ ਕਰਨ, ਵੈਸੇ ਤਾਂ ਕੋਈ ਕਿੰਨੇ ਸਾਲ ਹੋ ਗਏ ਅੱਜ ਤੱਕ ਕਿਸੇ ਨੇ ਕਰਿਆ ਨਹੀਂ ਹੈਗਾ। ਕੀ ਨਾਮ ਜੀ ਤੁਹਾਡਾ? ਕੁੰਦਨ ਜੀ। ਕੁੰਦਨ, ਕਿੰਨਾ ਸਮਾਂ ਹੋ ਗਿਆ ਇੱਧਰੋਂ ਦੀ ਤੁਹਾਨੂੰ ਲੰਘਦੇ ਨੂੰ, ਅਤੇ ਰੋਡ ਦੇ ਕਦੋਂ ਦੇ ਇਹ ਹਾਲਾਤ ਨੇ? ਬਹੁਤ ਸਾਲ ਹੋ ਗਏ ਜੀ ਇਸੇ, ਇਹ ਪੁਲ ਤੋਂ ਬਣਾ ਦਿਆ ਪਰ ਇਹਨਾਂ ਨੇ ਸੜਕ ਨਹੀਂ ਬਣਾਈ ਅਭੀ ਤੱਕ, ਇਹ ਦੇਖੋ ਆਪ ਦੇਖੋ ਬਾਰਿਸ਼ ਪੜ ਜਾਤੀ ਹੈ ਲੋਕੋ ਕਿੰਨੀ ਪਰੇਸ਼ਾਨੀ ਪੜਤੀ ਹੈ ਯਹਾਂ ਪੇ, बहुत ज़्यादा परेशानी है लोगों को, और लोग निकलते हैं सारा कीचड़ कुचड़ हो जाता है सारा। सरकार हमेशा वादे करती है भी असी सड़कों के निर्माण वधिया करांगे, सीवरेज सिस्टम सही करांगे, पर हालात फिर भी उदा दे ने, की कहना चाहोगे सरकार? ये तो जी देखो सरकार हमेशा वादे कर जाते हैं, वोट ले आते हैं, फिर भी काम कुम कोई करते नहीं है, ये सारे का यही हाल है जी, जेड़ी पार्टी होती है कोई भी किसी की सरकार बन जाती है यही करते हैं जी। की नाम जी तुहाडा? राकेश नाम है सर। मोटरसाइकिल पे तुसी जा रहे थे, कितनी दिक्कत आती है रोज इतों लंघना? काफ़ी दिक्कत होती है सर, ये 4-5 साल से ऐसे ही पड़ा हुआ है सारा सर। हाँ जी सर, की कहना चाहोगे भी की होना चाहिए इतने का? ये सही होना चाहिए, और क्या होना चाहिए, ठीक होना चाहिए। की नाम जी? विकास जी। विकास, कितना समा हो गया इतने रेंदे नु, ते सड़कों का हालात कदों दे इदां दे ने? 10-15 साल हो गए जी। कितनी मुश्किलें आती हैं इतों लंघना? बहुत आती है जी। हाँ जी, खासा रोड जाम हो जाता जी उरे। की नाम जी तुहाडा? सुखदर्शन है जी। सुखदर्शन, किदा देखदे हो सड़क का बहुत बुरा हाल है, किन्ने समा हो गया इदां हालात? घट्टो घट्ट मेरे ख्याल 4-5 साल तो हो गए ने इदां। की कहना चाहोगे भी हरेक बार सरकार वादे करदी वधिया सड़कां दे वधिया सीवरेज सिस्टम दे, पर हालात उही ने? हाँ जी हाँ,
वो वधिया होने चाहिए है। किन्नियां मुश्किलां आउंदियां ने रोज़ तुसीं इत्थों लंघदे? काफ़ी मुश्किल आउंदियां ने इत्थे, हालात यही ने, होर लोग मौजूद ने सड़कां ते इत्थे रोज़ दा जिन्हां दा आना जाना उन्हां नाल गल करदे। की नाम जी तुहाडा? ਮੇਵਾ ਸਿੰਘ ਜੀ। ਮੇਵਾ ਸਿੰਘ ਜੀ, ਕਿੰਨੀਆਂ ਦਿੱਕਤਾਂ ਨੇ ਤੁਹਾਨੂੰ ਇੱਥੇ ਰੋਜ਼ ਤੁਸੀਂ ਲੰਘਦੇ? ਤੁਹਾਡੇ ਸਾਹਮਣੇ ਹੀ ਹੈ ਸਭ ਕੁਛ, ਕੰਨੇ ਖੱਡੇ ਰੋਡੇ ਨਿਕਲਣਾ ਮੁਸ਼ਕਿਲ ਹੋਇਆ ਬਾਈ, ਪੂਰੇ ਹਾਲ ਹੈ। ਸਰਕਾਰ ਹਮੇਸ਼ਾ ਵਾਅਦੇ ਕਰਦੀ ਹੈ ਵੀ ਅਸੀਂ ਸੜਕਾਂ ਵਧੀਆ ਕਰਾਂਗੇ, ਸੀਵਰੇਜ ਸਿਸਟਮ ਵਧੀਆ ਕਰਾਂਗੇ, ਪਰ ਹਾਲਾਤ ਉਹ ਨੇ, ਕੀ ਕਹਿਣਾ ਚਾਹੋਗੇ ਸਰਕਾਰ? ਹਾਲਾਤ ਤਾਂ ਸਰਕਾਰ ਦੇ ਪਾਜੇ ਪਜੇ ਹੋਏ ਆ। ਮੰਗ ਕੀ ਕਰਦੇ ਹੋ? ਸੜਕ ਬਣਨੀ ਚਾਹੀਦੀ ਹੈ, ਰੋਡ ਬਣਨਾ ਚਾਹੀਦਾ, ਬਾਕੀ ਤੁਹਾਡੇ ਸਾਹਮਣੇ ਸਭ ਕੁਛ ਹੈ ਕਿ ਟੁੱਟੇ ਪਏ ਆ, ਬੁਰਾ ਹਾਲ ਹੈ ਬਾਕੀ ਤੇ। ਕੀ ਨਾਮ ਜੀ ਤੁਹਾਡਾ? ਮਨੋਹਰ ਸਿੰਘ। ਮਨੋਹਰ ਜੀ, ਕਿੱਦਾਂ ਦੇਖਦੇ ਹੋ ਸੜਕਾਂ ਦੇ ਹਾਲਾਤ, ਕਿੰਨੇ ਸਮੇਂ ਤੋਂ ਇੱਦਾਂ ਦੇ ਨੇ ਤੁਹਾਡੇ? ਇਹ ਤਾਂ ਜੀ ਕਈ ਸਾਲ ਤੋਂ ਇਸੇ ਤਰ੍ਹਾਂ ਚੱਲ ਰਿਹਾ, ਖੱਡੇ ਪਏ ਹੋਏ ਆ, ਲੋਕਾਂ ਦੀਆਂ ਢੋਨਾਂ ਵੀ ਟੁੱਟੀਆਂ, ਮਣ ਕੇ ਹਿੱਲ ਗਏ, ਹਾਂਜੀ ਬਹੁਤ ਬੁਰਾ ਹਾਲ ਹੈ ਸੜਕ। ਕਿੰਨੀਆਂ ਦਿੱਕਤਾਂ ਨੇ, ਕਿੱਦਾਂ ਦੇਖਦੇ ਹੋ ਪ੍ਰਸ਼ਾਸਨ ਦੇ ਰਵੱਈਏ ਨੂੰ? ਸਰਕਾਰ ਹਮੇਸ਼ਾ ਵਾਅਦੇ ਕਰਦੀ ਹੈ ਪਰ ਜਦੋਂ ਬਰਸਾਤ ਹੁੰਦੀ ਆ ਉਦੋਂ ਸਾਰੀ ਤਸਵੀਰ ਸਾਹਮਣੇ ਆ ਜਾਂਦੀ। ਹਾਂਜੀ ਹਾਂਜੀ ਹਾਂ, ਕਈ ਦਫ਼ਾ ਤਾਂ ਇਹ ਜਾਗਾ ਕਿ ਜਨਾਨੀਆਂ ਵੀ ਪਿੱਛੋਂ ਗਿਰ ਜਾਂਦੀਆਂ ਖੱਡੇ ਦੇ ਵਿੱਚ, ਅੱਗੇ ਜਾ ਕੇ ਖੱਡੇ ਬਹੁਤ ਪਏ ਹੋਏ ਆ, ਉੱਥੇ ਪਾਣੀ ਵੀ ਖੜਿਆ ਹੋਇਆ, ਉਹਦੇ ਵਿੱਚੋਂ ਲੰਘਣਾ ਵੀ ਬਹੁਤ ਮੁਸ਼ਕਲ ਹੈ। ਹਾਂਜੀ, ਕੀ ਮੰਗ ਕਰਦੇ ਸਰਕਾਰ? ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਸੜਕ ਬਣਨੀ ਚਾਹੀਦੀ ਹੈ, ਸਾਨੂੰ ਸਹੂਲਤ ਹੋਣੀ ਚਾਹੀਦੀ ਹੈ। ਕੀ ਨਾਮ ਜੀ ਤੁਹਾਡਾ? ਦਰਸ਼ਨ ਸਿੰਘ ਹੈ ਜੀ। ਕਿੰਨੀਆਂ ਦਿੱਕਤਾਂ ਆ ਰਹੀਆਂ ਨੇ ਸੜਕ? ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਹਰ ਟਾਈਮ ਸਾਨੂੰ ਸਾਡੇ ਮੋਟਰਸਾਈਕਲ ਟਾਇਰ ਸਾਨੂੰ ਹੋਰ ਕੁਝ ਜੀ ਆਉਂਦੇ ਜਾਂਦੇ ਲਿਬੜਦੇ ਜਾਂਦੇ ਆ ਜੀ। ਇਹ ਸੜਕ ਨਹੀਂ ਹਾਲ ਤੱਕ ਸਾਡੀ ਬਣੀ ਹੈ, ਬਹੁਤ ਕਈ ਸਾਲ ਹੋ ਗਏ ਇੱਦਾਂ ਹੀ ਘੋਲ ਰਹੇ ਹਾਂ ਅਸੀਂ। ਪ੍ਰਸ਼ਾਸਨਿਕ ਅਧਿਕਾਰੀ ਕੀ ਕਹਿੰਦੇ ਨੇ ਤੁਹਾਨੂੰ? ਕਈ ਵਾਰੀ ਕਹਿ ਦਿੰਦੇ ਆ ਵੀ ਹੁਣ ਬਣਾਉਂਗੇ, ਬਣਾਉਂਦੇ ਹੈ ਨਹੀਂ, ਕੋਈ ਨਹੀਂ ਪੁੱਛਦਾ, ਕੋਈ ਇੱਥੇ ਉਹ ਨਹੀਂ, ਕੋਈ ਗੱਲ ਨਹੀਂ ਕਰਦਾ, ਕੋਈ ਬਾਤ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ ਹੈ। ਜਦੋਂ ਵੋਟਾਂ ਹੋਣੀਆਂ ਹੁੰਦੀਆਂ ਉਦੋਂ ਬੜੇ ਵਿਧਾਇਕ ਆਉਂਦੇ ਨੇ, ਲੋਕ ਆਉਂਦੇ ਨੇ? ਜਦ ਵੀ ਆ ਕੇ ਸਭ ਕੁਝ ਕਹਿ ਦਿੰਦੇ ਆ ਵੀ ਹੁਣ ਥੋੜ੍ਹੀ ਦੇਰ ਬਾਅਦ ਇੱਕ ਵਾਰੀ ਬਣ ਜਾਂਦਾ MLA, ਉਹਦੇ ਬਾਅਦ ਬਣਾ ਦੇਵਾਂਗੇ, ਬਾ ਉਸ ਤੋਂ ਬਾਅਦ ਕੋਈ ਫੇਰ ਨਹੀਂ ਪੁੱਛਦਾ। ਕਿੰਨੇ ਹਾਦਸੇ ਹੋ ਚੁੱਕੇ ਨੇ ਹੁਣ ਇੱਥੇ ਤੱਕ? ਜ਼ਿਆਦਾ ਹਾਦਸੇ ਹੋ ਚੁੱਕੇ ਨੇ। ਹਾਂ ਜੀ, ਮੰਗ ਕੀ ਕਰਦੇ? ਮੰਗ ਅਸੀਂ ਇਹੀ ਕਰਦੇ ਵੀ ਸਾਡਾ ਰੋਡ ਬਣਨਾ ਚਾਹੀਦਾ ਜੀ, ਸਾਨੂੰ ਦਿੱਕਤ ਨਾ ਆਵੇ ਆਉਣ ਜਾਣ ਵਾਸਤੇ, ਇੱਥੋਂ ਲੈ ਕੇ ਕੰਡਾਲੇ ਤੱਕ ਇਹੀ ਬੁਰਾ ਹਾਲ ਹੈ। ਕੀ ਨਾਮ ਜੀ ਤੁਹਾਡਾ? ਸੁਰਿੰਦਰ ਸਿੰਘ ਜੀ। ਕਿੰਨੀਆਂ ਦਿੱਕਤਾਂ ਨੇ ਸਰਕਾਰਾਂ ਦੇ ਇਸ ਰਵੱਈਏ ਦੇ ਕਰਕੇ? ਇਹਦਾ ਭਾਅ ਜੀ ਬਹੁਤ ਤੰਗ ਹੈ ਜੀ, ਅਸੀਂ 4-4, 5-5 ਕਿਲੋਮੀਟਰ ਸਾਨੂੰ ਫਾਲਤੂ ਘੁੰਮਣਾ ਪੈਂਦਾ, ਹੁਣ ਜਿਹੜਾ ਇੱਥੇ ਕੰਮ ਹੈਗਾ ਤਾਂ ਸਾਨੂੰ ਮੋਹਾਲੀ ਨੂੰ ਹੋ ਕੇ ਫਿਰ ਇੱਥੇ ਆਉਣਾ ਪੈਂਦਾ, ਇਸੇ ਬੱਚਿਆਂ ਦਾ ਵੀ, ਸਕੂਲ ਵਾਲੇ ਪੜ੍ਹਨ ਵਾਲਿਆਂ ਦਾ, ਸਾਰਿਆਂ ਦਾ ਮਾੜਾ ਹੀ ਹਾਲ ਹੈ। ਬਰਸਾਤੀ ਮੌਸਮ ਨੂੰ ਲੈ ਕੇ ਸਰਕਾਰ ਕਹਿੰਦੀ ਹੈ ਵੀ ਤਿਆਰੀਆਂ ਰਹਿੰਦੀਆਂ ਸਾਡੀਆਂ? ਤਿਆਰੀਆਂ ਨੇ ਵਿਚ ਰਹੀਆਂ, ਹੁਣ ਬਰਸਾਤ 'ਚ ਕਿੱਥੇ ਹੋਊਗੀ ਸੜਕ ਇਹ? ਇਹ ਪਹਿਲਾਂ ਗਰਮੀ 'ਚ ਹੋਣੀ ਦੀ, ਕਹਿੰਦੇ ਹੋਊਗੀ ਹੋਊਗੀ, ਮੁੜਕੇ ਦੇ ਬਾਰੇ ਨਾਂ ਨਹੀਂ ਆਇਆ ਇਹਨਾਂ ਦਾ। ਮੰਗ ਕੀ ਕਰਦੇ ਸਰਕਾਰ? ਮੰਗ ਤਾਂ ਅਸੀਂ ਕਰਦੇ ਵੀ ਸਾਡੀ ਸੜਕ ਬਣੇ ਇਹ। ਸਾਨੂੰ ਜੇ ਅਸੀਂ ਗੱਲ ਕਰੀਏ, ਸਰਕਾਰ ਹਮੇਸ਼ਾ ਦਾਅਵੇ ਕਰਦੀ ਹੈ ਵੀ ਬਰਸਾਤ ਤੋਂ ਪਹਿਲਾਂ ਅਸੀਂ ਤਿਆਰੀਆਂ ਪੂਰੀਆਂ ਕਰ ਲੈਂਦੇ ਹਾਂ, ਪਰ ਹਾਲਾਤ ਫੇਰ ਉਹੀ ਰਹਿੰਦੇ ਨੇ, ਕੀ ਇਰਾਦੇ ਕੀ ਲੱਗਦੇ ਸਰਕਾਰ ਦਾ? ਲੱਗਦਾ ਸਾਨੂੰ ਪਤਾ ਹੀ ਹੈ ਹੁਣ ਸਰਕਾਰਾਂ ਕਿਹੋ ਜਿਹੀਆਂ ਆਉਂਦੀਆਂ ਗਈਆਂ ਇਹ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫਿਰ ਲੋਕਾਂ ਦੇ ਨਾਲ ਗੱਲਬਾਤ ਕਰ ਲਈ, ਤਸਵੀਰਾਂ ਇਹ ਦੇਖ ਲਓ ਕੀ ਹਾਲਾਤ ਨੇ। ਸ਼ਾਮ ਦਾ ਵੇਲਾ ਆ ਜਦੋਂ ਲੋਕਾਂ ਨੇ ਆਪਣੇ ਘਰਾਂ ਨੂੰ ਵਾਪਸ ਜਾਣਾ ਹੁੰਦਾ ਅਤੇ ਬਹੁਤ ਜ਼ਿਆਦਾ ਆਵਾਜਾਈ ਹੈ, ਇਹ ਰੋਡ ਜਿਹੜੀ ਹੈ, ਸੜਕ ਜਿਹੜੀ ਆ, ਘੱਟੋ ਘੱਟ 40 ਪਿੰਡਾਂ ਨੂੰ ਚੰਡੀਗੜ੍ਹ ਤੋਂ ਚੰਡੀਗੜ੍ਹ ਦੇ ਨਾਲ ਜੋੜਦੀ ਹੈ, ਅਤੇ ਇੰਨੇ ਹਾਲਾਤ ਮਾੜੇ ਨੇ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ। ਸਰਕਾਰ ਹਮੇਸ਼ਾ ਦਾਅਵੇ ਕਰਦੀ ਕਿ ਬਰਸਾਤੀ ਮੌਸਮ ਲਈ ਸਾਡੀਆਂ ਤਿਆਰੀਆਂ ਪੂਰੀਆਂ ਨੇ, ਪਰ ਹਾਲਾਤ ਤੁਸੀਂ ਜ਼ਮੀਨੀ ਹਾਲਾਤ ਜਿਹੜੇ ਆ ਉਹ ਦੇਖ ਰਹੇ ਹੋ ਕਿ ਕਿੰਨੀਆਂ ਦਿੱਕਤਾਂ ਨੇ ਲੋਕਾਂ ਨੂੰ, ਕਿੰਨੀਆਂ ਮੁਸ਼ਕਲਾਂ ਨੇ, ਅਤੇ ਸਰਕਾਰ ਹਮੇਸ਼ਾ ਇਹੀ ਕਹਿੰਦੀ ਵੀ ਸਾਡੇ ਵੱਲੋਂ ਤਿਆਰੀ ਪੂਰੀ ਹੈ, ਪਰ ਤਿਆਰੀ ਜਿਹੜੀ ਆ ਉਹ ਪਤਾ ਨਹੀਂ ਕਿਹੜੇ ਕਾਗਜ਼ਾਂ 'ਚ ਪੂਰੀ ਹੁੰਦੀ ਹੈ ਅਤੇ ਕਦੋਂ ਪੂਰੀ ਹੋਵੇਗੀ ਹਾਲੇ ਤੱਕ ਨਹੀਂ ਪਤਾ, ਕਿਉਂਕਿ 70 ਸਾਲ ਦਾ ਸਮਾਂ, 70 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਾ ਸਰਕਾਰ ਨੂੰ, ਸਰਕਾਰਾਂ ਨੂੰ ਇਹ ਦਾਅਵੇ ਕਰਦੇ ਹੋਏ ਜਦੋਂ ਜ਼ਮੀਨੀ ਚੋਣਾਂ ਹੁੰਦੀਆਂ ਹੁੰਦੀਆਂ ਜਾਂ ਸਥਾਨਕ ਚੋਣਾਂ ਹੁੰਦੀਆਂ, ਹਰੇਕ ਵਾਰੀ ਇਹ ਦੋ ਮੁੱਦੇ ਹੁੰਦੇ ਨੇ ਕਿ ਸੜਕਾਂ ਬਣਾਵਾਂਗੇ ਅਤੇ ਅਸੀਂ ਸੀਵਰੇਜ ਪਾਵਾਂਗੇ। ਪਤਾ ਨਹੀਂ ਉਹ ਦਿਨ ਭਾਗਾਂ ਵਾਲਾ ਕਦੋਂ ਆਵੇਗਾ ਜਦੋਂ ਪੰਜਾਬ ਦੇ, ਪੂਰੇ ਪੰਜਾਬ ਦੇ ਵਿੱਚ ਸੀਵਰੇਜ ਪੈ ਜਾਣਗੇ ਅਤੇ ਸਾਰੀਆਂ ਸੜਕਾਂ ਦਰੁਸਤ ਹੋ ਜਾਣਗੀਆਂ। ਇੰਤਜ਼ਾਰ ਕਰਾਂਗੇ ਅਸੀਂ ਵੀ, ਦੇਖਾਂਗੇ ਵੀ ਸਾਡੀ ਉਮਰ ਕਿੰਨੀ ਲੰਘ ਜਾਂਦੀ ਹੈ ਪੂਰੇ ਪੰਜਾਬ ਦੇ ਵਿੱਚ ਸੀਵਰੇਜ ਪੈਂਦੇ ਨੂੰ ਅਤੇ ਪੂਰੀਆਂ ਸੜਕਾਂ ਦਰੁਸਤ ਹੁੰਦੇ ਨੂੰ।